ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਾਲਸੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਲਕਾ ਕਾਦੀਆਂ ਵਿੱਚ ਰੈਲੀ ਨੂੰ ਸੰਬੋਧਨ ਕੀਤਾ। ਉੱਥੇ ਇਸ ਮੌਕੇ ਜਗਰੂਪ ਸਿੰਘ ਸੇਖਵਾ ਨੇ ਜਿੱਥੇ ਹਲਕੇ ਦੇ ਲੋਕਾਂ ਦੀ ਮੰਗਾਂ ਦੀ ਆਵਾਜ਼ ਉਠਾਈ, ਉੱਥੇ ਭਗਵੰਤ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਅਮਨ ਸ਼ੇਰ ਸਿੰਘ ਕਾਲਸੀ ਦਾ ਸਮਰਥਨ ਕਰਨ ਲਈ ਲੋਕਾਂ ਨੂੰ ਪੁਰਜ਼ੋਰ ਅਪੀਲ ਵੀ ਕੀਤੀ। ਪੰਜਾਬ ਦੇ ਔਰ ਲੋਕ ਸਭਾ ਗੁਰਦਾਸਪੁਰ ਦੇ ਲੋਕ, ਕਿਉਂਕਿ ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਇਹਨਾਂ ਨੂੰ ਤਸੱਲੀ ਨਾਲ ਵੇਖ ਲਿਆ, ਇਹਨਾਂ ਦੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਣੀਆਂ, ਉਸ ਤੋਂ ਬਾਅਦ ਉਹਨਾਂ ਗੱਲਾਂ 'ਤੇ ਪੂਰੇ ਦੇ ਉਤਰਨਾ ਅੱਜ ਤੁਹਾਡੇ ਆਪ ਜੀ ਦੇ ਸਾਰਿਆਂ ਸਾਹਮਣੇ। ਮੈਂ ਦੋਵਾਂ ਸਾਲਾਂ 'ਤੇ ਕੀਤੇ ਹੋਏ ਕੰਮ ਜਿਹੜੇ ਗਣਾ ਕੇ ਦੱਸੇ, ਹਾਲੇ ਕੁਝ ਗਣਾਏ ਕੁਝ ਰਹਿੰਦੇ ਨੇ, ਇਹ ਕੀ ਲੈ ਕੇ ਜਾਣਗੇ ਲੋਕਾਂ 'ਚ, ਕੀ ਕੀਤਾ ਅਮਨ? ਦੇਖੋ, ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਚੀਨੀ ਤੋਂ ਸਿਵਾਏ ਹੋਰ ਕੁਛ ਹੈ ਨਹੀਂ ਉਹਨਾਂ ਕੋਲ। ਅਸੀਂ ਤੇ ਕਹਿੰਦੇ ਹਾਂ ਵੀ ਕੰਮ ਦੀ ਗੱਲ ਕਰੋ। ਹੁਣ ਕਾਦੀਆਂ ਵਿਖੇ ਮੁਹੱਲਾ ਕਲੀਨਿਕ ਖੋਲ ਕੇ ਦਿੱਤਾ ਹੈ, ਆਮ ਲੋਕ ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ। ਸੋ ਮੈਂ ਰਹਿਣੀ ਹਾਂ ਸਦਾ, ਔਰ ਮੈਨੂੰ ਮਾਣ ਵੀ ਆ ਵੀ ਇਹ ਜਿਹੜੇ ਆਪਣੇ ਕਹਿ ਸਕਦੇ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ, ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ, ਚਾਹੇ ਮੁਹੱਲਾ ਕਲੀਨਿਕ ਕਰਕੇ ਹੋ ਰਿਹਾ, ਹੁਣ ਸਕੂਲ ਆਫ ਐਮੀਨੈਂਸ ਪਾ ਦੇ ਨੇ। ਆਮ ਜਨਤਾ ਦਾ ਇਹ ਪਹਿਲੀ ਸਰਕਾਰ ਹੈ ਜਿਹਨੇ ਫਾਇਦਾ ਕੀਤਾ। ਤੁਹਾਨੂੰ ਮੈਂ ਦੱਸ ਦਿਆਂ, ਮੈਨੂੰ ਤਾਂ ਕਈ ਅਕਾਲੀ ਕਾਂਗਰਸੀ ਬੀਜੇਪੀ ਵਾਲੇ ਕੰਨ 'ਚ ਕਹਿ ਜਾਂਦੇ ਨੇ ਯਾਰ ਪ੍ਰਵਾਹ ਨਾ ਐਰ ਕੀ ਝਾੜੂ ਫਿਰ ਗਿਆ। ਮੈਂ ਹਾਰ ਕੇ ਪੁੱਛਿਆ, ਮੈਂ ਦੱਸਣ ਲੱਗਾ ਨਾ ਜੀ, ਮੈਂ ਦੱਸਣਾ ਚਾਹੁੰਦਾ ਜੀ, ਦੱਸਣਾ ਚਾਹੁੰਦਾ। ਉਹ ਕਹਿੰਦੇ ਨੇ, ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹੰਡਾਈਆਂ, ਆਪਾਂ ਮੁੱਲ ਨਹੀਂ ਪਿਆ, ਪਰ ਇਹ ਪਹਿਲੀ ਸਰਕਾਰ ਹੈ ਜਿਹਨੂੰ ਅਸੀਂ ਵੋਟ ਵੀ ਨਹੀਂ ਪਾਈ, ਸਾਡੇ ਵੀ ਬਿੱਲ ਜੀਰੋ ਆ ਰਹੇ ਆ। ਕਹਿੰਦੇ 3-3 ਹਜ਼ਾਰ ਬਿੱਲ ਭਰਦੇ ਸਾਂ, ਸਾਡੇ ਬਿੱਲ ਜੀਰੋ, ਕਿਉਂ ਨਾ ਵੋਟਾਂ ਪਾਵਾਂਗੇ? ਰਵੀਕਰਨ ਕਾਲੋ ਜੀ ਜਿਹੜੇ ਮੈਨੂੰ ਪਤਾ ਲੱਗਾ ਤੁਹਾਡੇ ਮਾਧਿਅਮ ਰਾਹੀਂ ਵੀ ਬੀਜੇਪੀ 'ਚ ਗਏ ਨੇ। ਸੋ ਉਹਨਾਂ ਦੀ ਮਨ ਦੀ ਗੱਲ ਹੈ, ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ, ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਪਿੰਡਾਂ ਦੇ ਵਿੱਚ ਜੋ ਰੋਸ ਹੈ ਕਿਸਾਨਾਂ ਦੇ ਵਿੱਚ, ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ ਜਿਹੜੀ ਡਿਪਟੀ ਸੀਐਮ ਦੀ, ਉਹ ਪਰਚਿਆਂ ਦੀ ਸਿਆਸਤ ਰਹੀ ਵੀ ਜੇ ਕੋਈ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਗਿਆ, ਪਰ ਇਹ ਧਿਰਾਂ ਵੱਜੀਆਂ ਸੀ, ਕੋਈ ਕਾਂਗਰਸ ਵੱਲ ਸੀ, ਕੋਈ ਅਕਾਲੀ ਦਲ ਵੱਲ ਸੀ। ਪਰ ਹੁਣ ਮੈਨੂੰ ਇੰਨਾ ਪਤਾ ਹੈ, ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਹੈ, ਔਰ ਮੈਂ ਜਿਹਨਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਹਨਾਂ ਨੂੰ ਮਿਲ ਵੀ ਰਿਹਾ ਵਾਂ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ, ਸਾਨੂੰ ਇਮਾਨਦਾਰੀ ਸਰਕਾਰ ਹੋਵੇ, ਇਮਾਨਦਾਰੀ ਨਾਲ ਅਸੀਂ ਜਿਹੜਾ ਵੀ ਕੰਮ ਕਰੀਏ। ਅਮਨ ਸ਼ੇਰ ਸਿੰਘ, ਦੇਖੋ 45 ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਇਕੱਠ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਜਿੱਤ ਦਰਜ ਕਰ ਰਹੀ ਆ, ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ, ਕਿਉਂਕਿ ਬੜੀ ਅੱਛੀ ਗੈਦਰਿੰਗ ਸੀ ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ, ਔਰ ਕਈ ਘੰਟਿਆਂ ਬੱਧੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ। ਸੋ ਬਹੁਤ ਹੀ ਵਧੀਆ ਅੱਜ
ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ। ਤੁਸੀਂ ਲਿਸਟ ਦਿੱਤੀ ਸੀ, ਲਿਸਟ ਸਟੇਜ ਤੋਂ ਵੀ ਅਨਾਊਂਸ ਕੀਤੀ ਮੰਗਾਂ ਦੀ, ਹਲਕੇ ਦੀਆਂ ਮੰਗਾਂ ਨੂੰ ਲੈ ਕੇ, ਤੁਹਾਨੂੰ ਉਹਦੇ ਬਾਰੇ ਕੀ? ਨਹੀਂ, ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ ਵਾ, ਉਹ ਕੁਛ ਅਨਾਊਂਸ ਨਹੀਂ ਕਰ ਸਕਦੇ। ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ 'ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ, ਇੱਕ ਇੱਕ ਕਰਕੇ ਉਹਨਾਂ ਮੰਗਾਂ 'ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਣ। ਰਵੀ ਕਰਨਾਲ ਨੂੰ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ 'ਚੋਂ ਕੱਢਿਆ ਜਾਣਾ, ਬੀਜੇਪੀ ਜੁਆਇਨ ਕਰ ਦੇਣਾ? ਕੋਈ ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਦੁੱਖ ਆ, ਮਲਾਲ ਵੀ ਆ, ਕਿ ਜਿਹੜੇ ਟਕਸਾਲੀ ਪਰਿਵਾਰ ਸੀ, ਦੇਖੋ ਤਿੰਨੇ ਮੇਨ ਲੀਡਰ ਹੁੰਦੇ ਰਹੇ ਆ, ਸੇਖਾਂ ਸਾਹਿਬ, ਕਾਲੋਂ ਸਾਹਿਬ ਅਤੇ ਲਗਾ ਸਾਹਿਬ, ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ 'ਚੋਂ ਮਨਫੀ ਹੋ ਗਏ ਆ, ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ 'ਚ ਔਰ ਸਮੁੱਚੇ ਪੰਜਾਬ 'ਚ ਖਤਮ ਹੋਣ ਦੀ ਕਗਾਰ 'ਤੇ ਚਲਾ ਗਿਆ, ਔਰ ਰਵੀਕਰਨ ਕਾਲੋਂ ਜੀ ਬੀਜੇਪੀ 'ਚ ਗਏ ਆ, ਉਹਨਾਂ ਦਾ ਆਪਣਾ ਇਹ ਫੈਸਲਾ ਵਾ, ਉਹਨਾਂ ਨੂੰ ਮੁਬਾਰਕ ਆ। ਪਰ ਬੀਜੇਪੀ ਦਾ ਜਿਹੜਾ ਹੋਂਦ ਆ ਉਹ ਸਾਡੇ ਪਠਾਨਕੋਟ ਜ਼ਿਲ੍ਹੇ 'ਚ ਤਾਂ ਹੋ ਸਕਦੀ ਹੈ, ਪਰ ਜ਼ਿਲ੍ਹੇ ਗੁਰਦਾਸਪੁਰ 'ਚ ਘੱਟ ਹੈ ਲੱਗਦਾ ਇਹਦਾ ਫਾਇਦਾ ਆਮ ਆਦਮੀ ਪਾਰਟੀ। ਹਾਂ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਲਾ ਅਕਾਲੀ ਦਲ ਦਾ ਵੋਟ ਬੈਂਕ, ਮੈਂ ਸਟੇਜ ਤੋਂ ਵੀ ਅਨਾਊਂਸ ਕੀਤਾ ਕਿ ਡੇਰਾ ਬਾਬਾ ਨਾਨਕ ਹਲਕੇ ਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜਪਾ 'ਚ ਤਾਂ ਜਾਣਾ ਨਹੀਂ ਗਾ, ਉਹਨਾਂ ਕੋਲ ਹੁਣ ਆਪਸ਼ਨ ਉਹਨਾਂ ਦਾ ਖਸਮ ਹੀ ਕੋਈ ਨਹੀਂ ਰਹਿ ਗਿਆ। ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ, ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ, ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਅਕਾਲੀ ਧੜੇ ਜਿਹੜੇ ਆ ਚੇਅਰਮੈਨ, ਬਲਾਕ ਸੰਮਤੀ ਮੈਂਬਰ, ਸਰਪੰਚ, ਅਸੀਂ ਵੱਡੀ ਗਿਣਤੀ। ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਤੇ ਫਲਾਈਓਵਰ ਤੇ ਦਿਨੇ ਦੁਪਹਿਰੇ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਨੇ ਮੋਪੇਡ ਮੋਟਰਸਾਈਕਲ ਤੇ ਆਟੋ ਨੂੰ ਬੁਰੀ ਤਰ੍ਹਾਂ ਨਾਲ ਠੋਕ ਦਿੱਤਾ। ਇਸ ਹਾਦਸੇ ਵਿੱਚ 5 ਲੋਕ ਗੰਭੀਰ ਜ਼ਖਮੀ ਹੋ ਗਏ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਵਿਫਟ ਗੱਡੀ ਸਵਾਰ ਜੋ ਕਿ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਓਵਰ ਸਪੀਡ ਕਾਰਨ ਸਵਿਫਟ ਗੱਡੀ ਨੇ ਇਸ ਹਾਦਸੇ ਨੂੰ ਅੰਜਾਮ ਦਿੱਤਾ। ਮੌਕੇ ਤੇ ਸਵਿਫਟ ਗੱਡੀ ਸਵਾਰ ਅਤੇ ਉਸਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਮੇਰਾ ਨਾਮ ਸੁਖਮਿੰਦਰ ਕੌਰ ਆ, ਮੈਂ ਤੇ ਆਟੋ 'ਚ ਜਾ ਰਹੀ ਸੀਗੀ, ਰਸਤੇ 'ਚ ਦੇਖਿਆ ਕਿ ਐਕਸੀਡੈਂਟ ਹੋਇਆ, ਪਿੱਛੇ ਕਾਫੀ ਮੈਂ ਆਪਣਾ ਆਟੋ ਖਲਾਰ ਕੇ ਅੱਗੇ ਆ ਕੇ ਦੇਖਿਆ, ਮਰਮ ਪੱਟੀ ਕੀਤੀ ਆ, ਹਾਲਤ ਨਹੀਂ ਦੇਖੀ ਜਾ ਰਹੀ, ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ, ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਤੇ ਜਿਹੜੇ ਨਾਲ ਪੈਸੈਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ। ਮੈਂ ਤਾਂ ਕਿਤੇ ਬਹੁਤ ਦੂਰ ਪਿੱਛੇ ਆਟੋ 'ਤੇ ਬੈਠੀ ਹੋਈ ਸੀ, ਮੈਂ ਦੇਖਿਆ ਕਿ ਕੀ ਗੱਲ ਆ, ਮੈਂ ਉਸ ਆਟੋ 'ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਖੁਦ ਮਰਮ ਪੱਟੀ ਕੀਤੀ ਆ, ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ, ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਹਦੇ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ। ਹਾਂਜੀ, ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ, ਦੂਸਰਾ ਕੋਈ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ, ਇੱਕ ਦੋ ਹੋਣੇ ਥੋੜਾ ਠਹਿਰਾ ਹੋਣ ਦੇ ਕਾਰਨ, ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ, ਮੌਤ ਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ, ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟਲੀਸਟ। ਉਤਰਨ ਦੇ ਥੱਲੇ ਗੱਡੀ ਤੇ ਸੀਗਾ ਮੈਂ, ਉਹ ਅੱਗੋਂ ਕਾਰ ਆਈ, ਕਾਰ ਵਾਲੇ ਨੇ ਓਵਰਟੇਕ ਕਰਨ ਗਿਆ, ਪਹਿਲਾਂ ਮੋਟਰਸਾਈਕਲ ਨੂੰ ਕਰਤਾ ਦਿੱਤਾ, ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੇ। ਹਾਂਜੀ, ਦੌੜ ਗਏ, ਆਪ ਦਾਰੂ ਪੀਤੀ। ਹਾਂ, ਕਿੰਨੇ ਕੁ ਲੋਕ ਜ਼ਖਮੀ ਹੋਏ? ਤਿੰਨ ਜਨਾਨੀਆਂ ਸੀ ਜਿਹੜੀ ਵਿੱਚ, ਤਿੰਨ ਦੋ ਜਣੇ ਸੀ। ਹਾਂਜੀ, ਨੁਕਸਾਨ ਵੀ ਹੋਇਆ ਵਹੀਕਲਾਂ ਦਾ? ਹਾਂ, ਬਹੁਤ ਜ਼ਿਆਦਾ, ਮੇਰੇ ਸੀਸਾ ਟੁੱਟ ਗਿਆ, ਬੜਾ ਭੱਜ ਗਿਆ, 40-50 ਮੋਟਰਸਾਈਕਲ ਤੋਂ ਉਹ ਪਤਾ ਨਹੀਂ ਕਿੱਥੇ ਲੈ ਗਏ, ਉਹਨਾਂ ਦਾ ਜ਼ਿਆਦਾ ਨੁਕਸਾਨ ਆ, ਜਿਹਨਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ, ਉਹ ਪਤਾ ਨਹੀਂ ਉਹਨਾਂ ਨੂੰ ਹੋਰ ਗਦਾਲੀਆ ਰੋਡ ਦੇ ਸੀ ਬੰਦੇ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪਤਾਲ 'ਚ ਖੜਿਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ। ਕਿੰਨੇ ਬੰਦੇ ਜ਼ਖਮੀ ਹੋਏ, ਕਿੰਨਾ ਨੁਕਸਾਨ ਹੋਇਆ? ਅਸੀਂ 4 ਜਾਣੇ ਸੀ, ਦੋਵੇਂ ਅਸੀਂ ਪੈਣਾ ਸੀ, ਇੱਕ ਮੇਰੀ ਸੱਸ ਹੈ ਨਾਲ, ਸਾਡੇ ਪਿੰਡ ਦਾ ਇੱਕ ਬੰਦਾ ਵਾ, ਉਹਨੂੰ ਤੇ ਬਹੁਤ ਜ਼ਿਆਦੀਆਂ ਆਈਆਂ ਭਾਜੀ ਨੂੰ। ਹਾਂਜੀ, ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ, ਉਹ ਵੀ ਜ਼ਖਮੀ ਆ, ਤੇ ਆਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ। ਕਸੂਰ ਗੱਡੀ ਵਾਲੇ ਦਾ ਵੀਰ ਜੀ, ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਸੀ। ਆਖਦੇ ਨੇ ਜਿਸ ਨੂੰ ਆ ਗਿਆ ਤਰੀਕਾ ਉਸੇ ਦਾ ਉੱਥੇ ਹੀ ਅਮਰੀਕਾ।
ਇਹ ਗੱਲ ਪੂਰੀ ਤਰ੍ਹਾਂ ਕਰ ਦਿਖਾਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾ ਨੌ ਨਜ਼ਦੀਕ ਪਿੰਡ ਭੰਗਵਾ ਜ਼ਿਲ੍ਹੇ ਦੇ ਸਰਦਾਰ ਕਮਲ ਸਿੰਘ ਵੱਲੋਂ ਘਰ ਦੇ ਵਿੱਚ ਇੱਕ ਮਸ਼ੀਨ ਨੂੰ ਤਿਆਰ ਕੀਤਾ ਜਾਂਦਾ ਹੈ। ਉਸ ਮਸ਼ੀਨ ਨੂੰ ਬਣਾਉਣ ਦੇ ਲਈ 2600 ਰੁਪਏ ਖਰਚਾ ਲੱਗਦਾ। ਉਸ ਮਸ਼ੀਨ ਦੇ ਵਿੱਚ ਮੁਰਗੀ ਦੇ ਆਂਡੇ ਪਾਉਣ ਨਾਲ ਮੁਰਗੀ ਦੇ ਬੱਚੇ ਹੋ ਰਹੇ ਹਨ ਤਿਆਰ। ਅੱਜ ਉਸ ਦੇ ਕੋਲ ਕਈ ਮਸ਼ੀਨਾਂ ਹਨ ਅਤੇ ਮਹੀਨੇ ਦੀ ਚੰਗੀ ਇਨਕਮ ਇਹ ਕਿਸਾਨ ਕਰਦਾ ਹੈ। ਇਹ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾ ਬੱਚਾ ਹੋਇਆ ਸੀ ਅਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਅਤੇ ਮੇਰੇ ਕੁੜਮਾਂ ਨੇ ਰੱਖੇ ਸੀਗੇ ਅਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਅਤੇ ਇੱਕ ਮੁਰਗੀ ਦੇ ਦਿੱਤੀ। ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਿਤੇ ਆਂਡੇ ਖਾ ਲਿਆ ਕਰਿਓ। ਵੱਡੇ ਦਿੱਤੇ ਉਹ ਮੈਂ ਵਧਾਈ ਦਿੱਤੀ ਇੱਕ ਸਾਹਿਬ ਦੀ ਮੈਂ ਲੈ ਅਤੇ ਉਹ ਮੈਂ ਲੈ ਕੇ ਆਇਆ ਅਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਦਿੱਤੇ ਨਾ ਜਦੋਂ ਅਤੇ ਮੈਂ ਆਂਡੇ ਦੇ ਚਲੋ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਂਦੇ ਆ ਅਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ ਯੂਟਿਊਬ 'ਤੇ ਅਤੇ ਇਨਕੂਬੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਬੇਟਰ ਬਣਾਇਆ ਮੈਂ ਅਤੇ ਮੈਂ ਪਹਿਲੀ ਵਾਰੀ ਕੋਈ 25-26 ਆਂਡੇ ਲਾਏ ਉਹਦੇ ਵਿੱਚ ਅਤੇ ਮੇਰੇ 5 ਬੱਚੇ ਨਿਕਲੇ ਪਰ 5 ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇੰਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਬਾਕੀ ਜਿਹੜੇ ਖਰਚੇ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਘੁਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ ਯੂਟਿਊਬ ਤੋਂ ਦੇਖ ਕੇ ਸਾਰਾ ਕੁਛ ਅਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਏ ਸੀ 60 ਦੇ ਵਿੱਚ ਮੇਰੇ ਨਾ ਕੋਈ 55 ਬੱਚੇ ਨਿਕਲਾ ਹਾਂ 100% ਰਿਜ਼ਲਟ ਮੇਰਾ ਨਿਕਲਾ ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਤਲਬ ਨਾ ਇਹਦਾ ਸ਼ੌਂਕ ਪੈ ਗਿਆ ਫਿਰ ਮੈਂ ਹੋਰ ਬਰੀਡਾਂ ਨਵੀਆਂ 'ਤੇ ਚਾਲੂ ਕੀਤਾ ਕੰਮ ਹੋਰ ਲਿਆ ਕੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 600-700 ਬੱਚਾ ਜੀ 600-700 ਹਾਂਜੀ ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 500-600 ਬੱਚਾ ਸੇਲ ਕਰ ਚੁੱਕਾ ਜਦੋਂ ਪਹਿਲੀ ਤੁਸੀਂ ਮਸ਼ੀਨ ਜਿਹੜੀ ਆ ਬਣਾਈ ਆ ਰਸਮ ਕੀਤੀ ਉਹ 'ਤੇ ਕਿੰਨੀ ਲਾਗਤ ਆਈ ਅਤੇ ਕਿੰਨਾ ਸਮਾਂ ਕੁੱਲ ਲੱਗਾ ਉਹ 'ਤੇ ਲਾਗਤ ਆਈ ਸਰ ਜੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦੇ ਉਹ ਜਦੋਂ 60-70 ਅੰਡੇ ਪੈਂਦੇ ਸੀਗੇ ਅਤੇ 2500 ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ ਉਹ ਮਸ਼ੀਨ ਦਾ ਸਾਰਾ ਪ੍ਰੋਸੈਸ ਦੱਸੋ ਵੀ ਉਹ ਕਿਵੇਂ ਸਾਰਾ ਜੁਗਾੜ ਲੱਗਾ ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਕਿਵੇਂ ਉਹ ਨਹੀਂ ਜੀ ਉਹ ਨਾ ਔਨਲਾਈਨ ਸਮਾਨ ਮੰਗਾ ਲਈਦਾ ਇਹਨਾਂ ਦਾ ਜਿੱਦਾਂ ਇਹਦਾ ਕੰਟਰੋਲਰ ਹੋ ਗਿਆ ਇੱਕ ਇਹਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਅਤੇ ਇੱਕ ਜਿਹੜੀ ਪੇਟੀ ਹੁੰਦੀ ਹੈ ਥਰਮੋਕੋਲ ਦੀ ਪੇਟੀ ਹੁੰਦੀ ਹੈ ਇਹ ਅਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾਂ ਟੇਪ ਨਾਲ ਲਪੇਟ ਕੇ ਫਿਰ ਉਹਦੇ ਵਿੱਚ ਕੰਟਰੋਲਰ ਬਲਬ ਅਤੇ ਇੱਕ ਪੱਖਾ ਲਾਉਣਾ ਪੈਂਦਾ ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਕਿਸਾਨ ਵੱਲੋਂ ਖੇਤਾਂ ਦੀ ਨਾੜ ਨੂੰ ਲਗਾਈ ਅੱਗ ਕਾਰਨ ਬਟਾਲਾ ਨਜ਼ਦੀਕ ਕਸਬਾ ਖੋਖਰ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਕਿਨਾਰੇ ਖੜ੍ਹੇ ਦੋ ਟਰੱਕਾਂ ਨੂੰ ਲੈ ਲਿਆ ਅੱਗ ਦੀ ਲਪੇਟ ਵਿੱਚ। ਇੱਕ ਟਰੱਕ ਵਿੱਚ ਲੱਖਾਂ ਦੀ ਕਣਕ ਅਤੇ ਟਰੱਕ ਸੜ ਕੇ ਸੁਆਹ ਹੋ ਗਈ, ਦੂਸਰੇ ਦੇ ਵੀ ਟਾਇਰ ਸੜ ਗਏ ਅਤੇ ਮਾਲਕ ਜੋ ਸਨ ਟਰੱਕ ਦੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਦਾ ਮੁਆਵਜ਼ਾ ਦਿੱਤਾ ਜਾਵੇ। ਹਰਮਿੰਦਰ ਸਿੰਘ ਜੀ ਸਰ ਜੀ ਇੱਧਰੋਂ ਪੈਲੀ 'ਚੋਂ ਅੱਗ ਲੱਗੀ ਆ, 3-4 ਗੱਡੀਆਂ ਨੂੰ ਅੱਗ ਲੱਗ ਗਈ ਜੀ, ਸਾਰੀਆਂ ਟੁੱਟ ਲੱਸ ਹੋ ਗਈਆਂ, ਵੇਖੋ ਸਾਰੀ ਐਂ ਬਲ ਗਈਆਂ ਗੱਡੀਆਂ। ਨੁਕਸਾਨ ਤਾਂ ਵੇਖ ਲਓ 14-15 ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ ਉਹ ਵੀ ਅੱਗ ਲੱਗ ਗਈ ਆ ਕਣਕ ਨੂੰ ਵੀ। ਹਾਂਜੀ ਹਾਂਜੀ ਸਰਕਾਰ ਨੂੰ ਇਹੋ ਹਦਾਇਤ ਆ ਨਾੜ ਨੂੰ ਅੱਗ ਲਾਈਏ ਨਾ ਲਾਈ ਜਾਵੇ ਜੀ, ਬਹੁਤ ਮਾੜਾ ਜੀ। ਅਸੀਂ ਇਹੋ ਮੰਗ ਕਰਦੇ ਜੋ ਸਾਡਾ ਨੁਕਸਾਨ ਹੈ ਇਹ ਸਾਨੂੰ ਦਵਾਇਆ ਜਾਵੇ। ਲਾਡੀ ਭਾਜੀ ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਹੈ, ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਨਹੀਂ, ਅੱਗ ਲੱਗ ਗਈ ਉਸੇ ਵੇਲੇ। ਗੱਡੀਆਂ ਦੋਵੇਂ ਤੋਂ ਗੱਡੀਆਂ ਨੂੰ ਨੁਕਸਾਨ ਹੋ ਗਿਆ, ਵੇਖੋ ਟੁੱਟਲਾ ਸੀ ਹੋ ਗਈ, ਨੁਕਸਾਨ ਘੱਟੋ ਘੱਟ 70-80 ਲੱਖ ਦਾ ਨੁਕਸਾਨ ਤੇ ਹੈਗੀ ਇਹਦਾ। ਜ਼ਿਮੀਦਾਰ ਨੂੰ ਮੰਨਦੇ ਆ, ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁਣਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਸਾਰੇ ਲੱਗੀ ਅੱਗ, ਸਾਰੇ ਪਾਸੇ ਲਾਈ ਇਹਨਾਂ ਨੇ ਅੱਗ। ਮੰਗ ਇਹੋ ਵੀ ਸਾਡਾ ਕਰਾਓ ਫੈਸਲਾ, ਇਹਨਾਂ ਨੁਕਸਾਨ ਦੀ ਭਰਾਈ ਹੋਏ, ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨੀ ਲਾਈ ਇਹਨਾਂ ਨੇ, ਇਹਨਾਂ ਨੂੰ ਪਤਾ ਵੀ ਹੁਣ ਭੈਜੋ ਗੱਡੀਆਂ ਖਲੋਤੀਆਂ ਤੁਸੀਂ ਨਾਲ ਆਓ, ਇਹਨਾਂ ਜਾਣ ਬੁੱਝ ਕੇ ਲਾਈ, ਪਤਾ ਹਵਾ ਚੱਲਣ ਲਈ ਨਾਲ ਹੀ ਗੱਡੀਆਂ, ਬੜੀ ਮੁਸ਼ਕਿਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ। ਵਿਧਾਨ ਸਭਾ ਹਲਕਾ ਮਜੀਠਾ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਕਾਂਗਰਸ ਪਾਰਟੀ ਦੇ ਵੱਖ ਵੱਖ ਅਹੁਦੇ ਤੇ ਰਹੇ ਸੁਜਿੰਦਰ ਰਾਜ ਲਾਲੀ ਮਜੀਠੀ ਆਪਣੇ ਪਰਿਵਾਰ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਏ ਸ਼ਾਮਲ। ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਪਾਰਟੀ ਵਿੱਚ ਕਰਵਾਇਆ ਸ਼ਾਮਲ। ਬਟਾਲਾ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ, ਉੱਥੇ ਬਿਕਰਮ ਮਜੀਠੀਆ ਨੇ ਕਿਹਾ ਕਿ ਲਾਲੀ ਮਜੀਠੀਆ ਉਹਨਾਂ ਦੇ ਕਈ ਸਾਲ ਵਿਰੋਧੀ ਰਹੇ, ਜਦਕਿ ਮਹਿਜ਼ ਰਾਜਨੀਤਿਕ ਵਿਰੋਧੀ ਹੀ ਨਹੀਂ, ਉਹਨਾਂ ਦੇ ਨਿੱਜੀ ਰੰਜਿਸ਼ ਤੱਕ ਬਣੀ ਹੋਈ ਸੀ, ਪਰ ਹੁਣ ਸਭ ਕੁਝ ਦੂਰ ਹੋ ਚੁੱਕਾ ਹੈ। ਮੇਰੀ ਮੁਰਾਦ ਸਰਦਾਰ ਬਿਕਰਮ ਸਿੰਘ ਮਜੀਠੀਆ ਤੋਂ ਆ, ਔਰ ਸਾਡੇ ਇੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਜੋਸ਼ੀ ਸਾਹਿਬ, ਜਿਨ੍ਹਾਂ ਬਾਰੇ ਮਸ਼ਹੂਰ ਹੈ ਕਿ ਉਹਨਾਂ ਨੂੰ ਡਿਵੈਲਪਮੈਂਟ ਦਾ ਬਾਦਸ਼ਾਹ ਕਿਹਾ ਜਾਂਦਾ, ਉਹਨਾਂ ਜਿੰਨੀ ਡਿਵੈਲਪਮੈਂਟ ਆਪਣੇ ਇਲਾਕੇ ਦੇ ਵਿੱਚ ਕੀਤੀ, ਅੱਜ ਇੱਥੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਆਮ ਤੌਰ 'ਤੇ ਸਰਦਾਰ ਬਿਕਰਮ ਸਿੰਘ ਦੇ ਵਿਰੁੱਧ ਹਰ ਇਸ਼ੂ 'ਤੇ ਲੜਦਾ ਰਿਹਾ, ਔਰ ਇਸ ਹੱਦ ਤੱਕ ਲੜਿਆ ਕਿ ਕਦੀ ਵੀ ਪਿਛਾਂਹ ਨੂੰ ਮੁੜ ਕੇ ਨਹੀਂ ਵੇਖਿਆ। ਜਿਵੇਂ ਉਹਨਾਂ ਨੇ ਕਿਹਾ ਕਿ ਅੱਖਾਂ ਮੀਟ ਕੇ ਆਪਾਂ ਲੜਾਈ ਲੜੀ ਔਰ ਉਹਨੂੰ ਜਾਤੀ ਬਣਾਇਆ, ਉਹ ਇੱਕ ਜਨੂਨੀ ਲੜਾਈ ਜਿਹੜੀ ਆ ਉਹ ਬਣਾ ਕੇ ਆਪਾਂ ਉਹਨੂੰ ਲੜਿਆ, ਪਰ ਉਹਨਾਂ ਵੱਲੋਂ ਕਦੀ ਵੀ ਮੈਨੂੰ ਇੱਕ ਵੀ ਲਫ਼ਜ਼ ਮੇਰੀ ਸ਼ਾਨ ਦੇ ਖਿਲਾਫ਼ ਦੇ ਵਿੱਚ ਨਹੀਂ ਕਿਹਾ ਗਿਆ। ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜੇ ਇਸੇ ਤਰ੍ਹਾਂ ਹੀ ਚੱਲਦਾ ਰਹੇ, ਜੇ ਇਸ ਤਰ੍ਹਾਂ ਹੀ, ਔਰ ਇੱਕ ਪਹਿਲੋਂ ਵੀ ਇਗਜ਼ਾਮਪਲ ਹੈਗੀ ਆ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਦਾ ਔਰ ਇਹਨਾਂ ਦਾ ਵੀ ਇਸੇ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ, ਉਹਦਾ ਕਾਰਨ ਇਹ ਸੀਗਾ ਵੀ ਜਦੋਂ ਗਲਤ ਫਹਿਮੀਆਂ ਦੂਰ ਹੁੰਦੀਆਂ ਨੇ ਅਤੇ ਉਹਨਾਂ ਦੇ ਵਿੱਚ ਜਿਹੜੀਆਂ ਜਿਹੜੇ ਬੜੇ ਬੜੇ ਸ਼ਿਕਵੇ ਖਤਮ ਹੁੰਦੇ ਨੇ ਔਰ ਉਹਦਾ ਪੋਜ਼ਿਟਿਵ ਜਿਹੜਾ ਆਊਟਕਮ ਆ ਉਹ ਸਾਹਮਣੇ ਆਉਂਦੀ ਆ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਕੋਈ ਇਹੋ ਜਿਹਾ ਪਾਸਾ ਰਿਹਾ ਨਹੀਂ ਜਿਹੜਾ ਸਰਦਾਰ ਬਿਕਰਮ ਸਿੰਘ ਹੋਣਾਂ ਨੇ ਨਹੀਂ ਕਿਹਾ। ਮੈਂ ਆਪ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੁਸੀਂ ਇੱਥੇ ਆਏ ਔਰ ਮੈਨੂੰ ਅੱਜ ਇੱਥੇ ਇਸ ਉਸ ਪਾਰਟੀ ਦੇ ਵਿੱਚ ਲਿਆਂਦਾ ਜਿਹਦੇ 'ਚ 1971 ਦੇ ਵਿੱਚ ਮੇਰਾ ਪਰਿਵਾਰ ਸੀ। 1971 ਦੇ ਵਿੱਚ ਮੇਰਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ 1977 'ਚ ਮੈਂ ਪਹਿਲੀ ਵੋਟ, ਜਿਵੇਂ ਇਹਨਾਂ ਨੇ ਕਿਹਾ 44 ਸਾਲ ਪਹਿਲੋਂ ਮੈਂ ਕਾਂਗਰਸ ਨੂੰ ਪਾਈ ਸੀ ਔਰ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਅਲੱਗ ਅਲੱਗ ਥਾਵਾਂ 'ਤੇ ਰਹੇ, ਇੰਟਲੈਕਚੁਅਲ ਸੈੱਲ 'ਤੇ ਰਹੇ, ਬਹੁਤ ਥਾਵਾਂ 'ਤੇ ਗਏ ਔਰ ਮੈਨੂੰ ਇੱਕ ਗੱਲ ਦਾ ਮਾਣ ਵੀ ਸੀ ਕਿ ਚਲੋ ਕਾਂਗਰਸ ਨੇ ਐਟਲੀਸਟ 6 ਮਹੀਨੇ ਮੈਨੂੰ ਉਹ ਮੈਂ ਉਹਨਾਂ ਨੇ ਚੇਅਰਮੈਨ ਬਣਾਇਆ ਪਨਗਰੇਨ ਦਾ। ਪਰ ਜਿੱਥੋਂ ਤੱਕ ਸਵਾਲ ਹੈ ਆਮ ਆਦਮੀ ਪਾਰਟੀ ਦਾ, ਇਹਨਾਂ ਨੇ ਤਾਂ ਏਡਾ ਵੱਡਾ ਧੋਖਾ ਮੇਰੇ ਨਾਲ ਕੀਤਾ ਕਿ ਜਿਹਨੂੰ ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਇਹ ਤੋਂ ਵੱਡਾ ਕੋਈ ਧੋਖਾ ਨਹੀਂ ਹੋ ਸਕਦਾ ਕਿ ਕਿਸੇ ਨੂੰ ਤੁਸੀਂ ਇੰਨਾ ਕੁਛ ਕਹਿ ਕੇ ਔਰ ਫਿਰ ਉਸੇ ਬੰਦੇ ਨੂੰ ਉੱਥੇ ਲੈ ਕੇ ਆਓ ਜਿਹੜੇ ਬੰਦੇ ਨੂੰ ਮੈਂ ਅੱਗੇ ਫਰਦਰ 5,000 ਵੋਟ ਦਾ 6,000 ਵੋਟ ਦੇ ਨਾਲ ਹਰਾਇਆ ਹੋਵੇ। ਪਰ ਚਲੋ ਹਰ ਇੱਕ ਦਾ ਆਪੋ ਆਪਣੀ ਸੋਚ ਹੈ, ਹਰ ਇੱਕ ਨੇ ਆਪਣੇ ਹਿਸਾਬ ਨਾਲ ਵਿਚਰਨਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾ ਚੁੱਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ, ਮੇਰੇ ਪਰਿਵਾਰ ਵਾਸਤੇ, ਮਜੀਠਾ ਪਰਿਵਾਰ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦ
ਮਜੀਠੇ ਦੀ ਸਮੁੱਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਰਦਾਰ ਸਾਹਿਬ ਸਰਦਾਰ ਸੁਖਜਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ ਪੋਲੀਟੀਕਲ ਤਜ਼ਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰ ਫਰੰਟ 'ਤੇ ਹਮੇਸ਼ਾ ਅੱਗੇ ਹੋ ਕੇ ਪੋਲੀਟਿਕਸ 'ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਈ ਹੈ ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਇਹ ਅੱਜ ਅਸੀਂ ਬਟਾਲੇ ਇਕੱਠੇ ਹੋਏ ਹਾਂ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਅਤੇ ਮੈਂ ਅਸੀਂ 25 ਸਾਲ ਇੱਕ ਦੂਜੇ ਦਾ ਲੜਾਈ ਲੜਦੇ ਆਏ ਹਾਂ ਮਜੀਠੇ ਹਲਕੇ 'ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸਾਂ ਅੱਜ ਮੈਂ ਪਹਿਲੀ ਵਾਰੀ ਆ ਭਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ 'ਚ ਤਿੱਖੇ ਸਨ ਕਿ ਨਾ ਅਸੀਂ ਇੱਕ ਦੂਜੇ ਦੇ ਸੁੱਖ 'ਚ ਜਾਈਏ ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ ਅਟੈਂਡ ਕਰਦੇ ਸਾਂ ਅਤੇ ਨਾ ਇੱਕ ਦੇ ਕਿਸੇ ਦੇ ਦੁੱਖ 'ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ ਓਪੀਨੀਅਨ ਹੋ ਗਿਆ ਸੀ ਅਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸਾਂ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉੱਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸਨ ਸਟੇਟ ਵਾਰੀ ਸਥਾਨਕ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਸਵਾਰੀਆਂ ਦੀ ਸਹੂਲਤ ਲਈ ਬੁਢਲਾਡਾ ਬੱਸ ਸਟੈਂਡ ਤੇ ਪਾਣੀ ਦਾ ਪਿਆਉ ਸ਼ੁਰੂ ਕੀਤਾ ਗਿਆ ਇਸ ਮੌਕੇ DSP ਮਨਜੀਤ ਸਿੰਘ ਔਲਖ ਅਤੇ ਸੰਸਥਾ ਲਈ ਪਾਣੀ ਦੀ ਸੇਵਾ ਕਰਨ ਵਾਲੇ ਕੁਲਭੂਸ਼ਣ ਬੇਲਾ RO ਨੂੰ ਵੀ ਸਨਮਾਨਿਤ ਕੀਤਾ ਗਿਆ ਸੰਸਥਾ ਆਗੂ ਮਾਸਟਰ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ EU ਨੇ ਦੱਸਿਆ ਕਿ ਕਈ ਦਿਨ ਦੇ ਦੇਖ ਰਹੇ ਸੀ ਕਿ ਸਵਾਰੀਆਂ ਪੀਣ ਵਾਲੇ ਪਾਣੀ ਲਈ ਬੜੀਆਂ ਔਖੀਆਂ ਸਨ ਜਿਸ ਕਰਕੇ ਇਹ ਸੰਸਥਾ ਵੱਲੋਂ ਅੱਜ ਪਾਣੀ ਦਾ ਪਿਆਉ ਲਗਾ ਕੇ ਪਾਣੀ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਭਲਾਈ ਕੇਂਦਰ ਦੇ ਪ੍ਰਧਾਨ ਜੀ ਅਤੇ ਸਾਰੇ ਅਹੁਦੇਦਾਰਾਂ ਨੇ ਬਹੁਤ ਹੀ ਉਪਰਾਲਾ ਜਿਹੜਾ ਪਹਿਲਾਂ ਵੀ ਆਲਰੇਡੀ ਇਹ ਭਲਾਈ ਜਿਹੜੇ ਸੰਸਥਾ ਹੈਗੀ ਆ ਪਹਿਲਾਂ ਲੜਕੀਆਂ ਦੇ ਵਿਆਹ ਅਤੇ ਪਲੱਸ ਹੁਣ ਜਿਵੇਂ ਕਿ ਗਰਮੀ ਬਹੁਤ ਪੈ ਰਹੀ ਪੰਜਾਬ ਖਾਸ ਕਰਕੇ ਮਾਨਸਾ ਬੁਢਲਾਡਾ ਏਰੀਏ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਇੱਥੇ ਰੇਹੜੀਆਂ ਨਾਲ ਪਾਣੀ ਦਾ ਜਲ ਸਪਲਾਈ ਲੋਕਾਂ ਵਾਸਤੇ ਫ੍ਰੀ ਸੇਵਾ ਕਰ ਰਹੇ ਸੀਗੇ ਅੱਜ ਵੀ ਇੱਕ ਹੋਰ ਉਪਰਾਲਾ ਕਰਦੇ ਹੋਏ ਬੱਸ ਸਟੈਂਡ ਬੁਢਲਾਡਾ ਵਿਖੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇੱਕ ਟੈਂਕੀ ਪਾਣੀ ਲਾਈ ਗਈ ਹੈ ਠੰਡੇ ਪਾਣੀ ਦੀ ਜੋ ਕਿ ਲੋਕਾਂ ਵਾਸਤੇ ਇੱਕ ਰਾਹਤ ਦਾ ਕੰਮ ਹੋਊਗਾ ਅਤੇ ਜਿਹੜੀ ਜਲ ਸੇਵਾ ਹੈ ਇੱਕ ਬਹੁਤ ਹੀ ਉੱਚੀ ਸੇਵਾ ਹੈ ਕਿਉਂਕਿ ਇਸ ਗਰਮੀ ਵਾਲੇ ਮਾਹੌਲ ਦੇ ਵਿੱਚ ਠੰਡਾ ਪਾਣੀ ਹੀ ਲੋਕਾਂ ਵਿੱਚ ਆਕਸੀਜਨ ਦਾ ਕੰਮ ਕਰਦਾ ਮੈਂ ਉਹਨਾਂ ਨੂੰ ਵਧਾਈ ਦਿੰਦਾ ਉਹਨਾਂ ਨੂੰ ਆਸ ਕਰਦਾ ਕਿ ਆਉਣ ਵਾਲੇ ਟਾਈਮ ਵਿੱਚ ਵੀ ਉਸੇ ਤਰ੍ਹਾਂ ਹੀ ਵਧੀਆ ਭਲਾਈ ਦੇ ਕੰਮ ਕਰਦੇ ਰਹਿਣਗੇ ਜਿੱਥੇ ਵੀ ਸਾਡੀ ਸਹਿਯੋਗ ਦੀ ਲੋੜ ਹੋਊਗੀ ਅਸੀਂ ਉਹਨਾਂ ਦੇ ਨਾਲ ਕਰਾਂਗੇ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਬਣਾਉਣੀ ਗਿਆ ਹੈ ਕਿ ਪਾਣੀ ਪਿਤਾ ਹੈ ਸੋ ਪਾਣੀ ਦੇ ਬਿਨਾਂ ਬੜਾ ਔਖਾ ਹੋ ਰਿਹਾ ਬੱਸ ਸਟੈਂਡ ਦੇ ਉੱਤੇ ਅਸੀਂ ਰਿਕਸ਼ਾ ਭੇਜਦੇ ਹੁੰਦੇ ਸੀਗੇ ਪਰ ਰਿਕਸ਼ਾ ਦਾ ਪਾਣੀ ਪੂਰਾ ਨਹੀਂ ਸੀ ਆਉਂਦਾ ਕਿਉਂਕਿ ਬਹੁਤ ਜ਼ਿਆਦਾ ਇੱਥੇ ਰਸ਼ ਰਹਿੰਦਾ ਬੱਸ ਸਟੈਂਡ ਦੇ ਉੱਤੇ ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜਿੱਥੇ ਅਨੇਕਾਂ ਹੋਰ ਸਮਾਜ ਭਲਾਈ ਕਾਰਜ ਕੀਤੇ ਜਾਂਦੇ ਨੇ ਉੱਥੇ ਪਾਣੀ ਦੀ ਸੇਵਾ ਅੱਜ ਪਿਆਓ ਲਾ ਕੇ ਸ਼ੁਰੂ ਕੀਤੀ ਜਾ ਰਹੀ ਹੈ ਸਾਡਾ ਇੱਕ ਵਿਅਕਤੀ ਜੋ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਵਜੇ ਤੱਕ ਇੱਥੇ ਬੈਠੂਗਾ ਗਲਾਸਾਂ ਦੀ ਸੇਵਾ ਪਾਣੀ ਦੀ ਸੇਵਾ ਉਹਨੇ ਕਰਨੀ ਹੈ ਸਾਡੇ ਮੈਂਬਰ ਵੀ ਆਇਆ ਕਰਨਗੇ ਸੋ ਇਹਦੇ ਨਾਲ ਹੀ ਅਸੀਂ ਅੱਗੇ ਜਾ ਕੇ
ਕਚਹਿਰੀਆਂ ਦੇ ਵਿੱਚ ਅਤੇ ਹਸਪਤਾਲ ਦੇ ਵਿੱਚ ਉਹ ਵੀ ਛੇਤੀ ਪਿਆਉ ਸ਼ੁਰੂ ਕਰਨ ਲੱਗੇ ਹਾਂ ਤਾਂ ਜੋ ਆ 5-6 ਮਹੀਨੇ ਜੋ ਗਰਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਖੁਸ਼ੀ ਦਾ ਦੇਣਾ ਹੈ ਕਿਉਂਕਿ ਮਾਤਾ ਗੁਜਰੀ ਜੀ ਭਲਾਈ ਕੇਂਦਰ ਜੋ ਕਿ ਸੇਵਾ ਦੇ ਵਿੱਚ ਇੱਕ ਮੰਨੀ ਪਰਮੰਨੀ ਸੰਸਥਾ ਹੈ ਬੁਢਾਡਾ ਦੀ, ਔਰ ਇਹਦਾ ਜਿਹੜਾ ਮੁੱਖ ਮਕਸਦ ਹੈ ਮਾਨਵ ਸੇਵਾ ਕਰਨਾ, ਮਾਨਵ ਸੇਵਾ ਨੇ ਉੱਤਮ ਸੇਵਾ ਅਸੀਂ ਗਿਣਦੇ ਹਾਂ। ਕਿਉਂ ਉਸੇ ਕੜੀ ਦੇ ਵਿੱਚ ਅੱਜ ਜੋ ਬੱਸ ਸਟੈਂਡ ਬੁਢਲਾਡਾ ਉਹਦੇ ਵਿੱਚ ਪਿਆਓ ਦੀ ਜਿਹੜੀ ਸੇਵਾ ਪਰਮਾਨੈਂਟਲੀ ਤੌਰ 'ਤੇ ਸ਼ੁਰੂ ਕੀਤੀ ਗਈ ਹੈ, ਤੋ ਪਰਮਾਤਮਾ ਸੁੱਖ ਰੱਖੇ, ਚੰਗੀ ਤਰ੍ਹਾਂ ਚੱਲੇ ਸਾਡਾ, ਔਰ ਅੱਗੋਂ ਤੋਂ ਲੈ ਕੇ ਫਿਰ ਇਹ ਸ਼ੁਰੂਆਤ ਟਾਈਮ ਸਿਰ ਹੋ ਜੂਗੀ, ਅਸੀਂ ਥੋੜ੍ਹਾ ਲੇਟ ਹੋ ਗਏ। ਸੋ ਇਸ ਸੁਭਾਗੇ ਸਮੇਂ 'ਤੇ ਸਾਡੇ ਅਫਸਰ ਸਾਹਿਬਾਨ, ਡੀ ਐਸ ਪੀ ਸਾਹਿਬ ਆਏ ਨੇ, ਉਹਨਾਂ ਦਾ ਜੀ ਆਇਆਂ ਨੂੰ ਔਰ ਜਿੰਨੇ ਮੈਂਬਰ ਸਾਹਿਬ ਆਏ ਨੇ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ ਮੈਂ, ਔਰ ਮੈਂ ਆਸ ਕਰਦਾ ਹਾਂ ਕਿ ਲੋਕਾਂ ਦਾ ਜਿਵੇਂ ਸਹਿਯੋਗ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਮਿਲ ਰਿਹਾ ਹੈ, ਇਸੇ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇ, ਜਿਹੜੀਆਂ ਅਗਲੀਆਂ ਨਵੀਆਂ ਸੇਵਾਵਾਂ ਸ਼ੁਰੂ ਹੋ ਪਾ ਰਹੀਆਂ ਨੇ ਸਭ ਲੋਕਾਂ ਦੇ ਸਹਿਯੋਗ ਨਾਲ ਨੇ, ਇਸੇ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲਦਾ ਰਿਹਾ ਤਾਂ ਇਹ ਸੰਸਥਾ ਮਾਨਵ ਭਲਾਈ ਦੇ ਜਿਹੜੇ ਕਾਰਜ ਨੇ ਉਹ ਕਰਦੀ ਰਹੂਗੀ। ਸੋ ਇੰਨਾ ਹੀ ਕਹਿੰਦਾ ਮੈਂ, ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜ਼ਿਲ੍ਹਾ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਰਣਬਾ ਬਾਗ ਵਿੱਚ ਦੁੱਖ ਦਾ ਇੱਕ ਸਮਾਚਾਰ ਪ੍ਰਾਪਤ ਹੋਇਆ, ਜਿੱਥੇ ਚਾਚੇ ਤਾਏ ਦੇ ਸਕੇ ਪੁੱਤ ਪਿੰਡ ਚੰਬਾ ਖੁਰਦ ਵਿਖੇ ਕਿਸਾਨ ਦੇ ਖੇਤਾਂ ਵਿੱਚ ਪਾਈਪ ਲਾਈਨ ਦਾ ਕੰਮ ਕਰ ਰਹੇ ਸੀ ਤਾਂ ਅਚਾਨਕ ਮਿੱਟੀ ਦੀ ਢਿੱਗ ਉੱਪਰ ਡਿੱਗ ਗਈ, ਜਿਸ ਵਿੱਚ ਉਹ ਫਸ ਗਏ। ਮਸ਼ੀਨ ਦੇ ਨਾਲ ਮਿੱਟੀ ਨੂੰ ਇੱਕ ਪਾਸੇ ਹਟਾ ਕੇ ਬਾਹਰ ਕੱਢਿਆ ਗਿਆ ਤੇ ਉਸ ਸਮੇਂ ਹਸਪਤਾਲ ਲੈ ਗਏ, ਪਰ ਦੋਨਾਂ ਭਰਾਵਾਂ ਦੀ ਮੌਤ ਹੋ ਚੁੱਕੀ ਸੀ। ਜਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਅਤੇ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਪਹਿਚਾਣ ਵਜੋਂ ਹੋ ਚੁੱਕੀ ਹੈ। ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਲੱਗਦੇ ਸੀ ਅਤੇ ਦੋ ਜਾਣੇ, ਇੱਕ ਦਾ ਨਾਂ ਮਨਰ ਸਿੰਘ ਸੀ, ਦੂਜੇ ਦਾ ਨਾਂ ਮਨਦੀਪ ਸਿੰਘ ਸੀ। ਦੋਨੇ 16-17 ਸਾਲ ਦੀ ਉਮਰ ਦੇ ਸੀ ਅਤੇ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤਾਂ ਸ਼ਹਿਰ ਪਤਾ ਨਹੀਂ, ਅਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ JCB ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ। ਇੱਕ ਦਾ ਨਾਂ ਮਨਦੀਪ ਸਿੰਘ ਮਨਦੀਪ ਅਤੇ ਇੱਕ ਦਾ ਨਾਂ ਛੋਟਾ ਨਾਂ ਜਿਹੜਾ ਮਨੂ ਮਨੂ ਕਹਿੰਦੇ ਤੁਸੀਂ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ। ਜਿਹੜਾ ਤੀਸਰਾ ਉਹ ਠੀਕ ਹੈ? ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ, ਉਹ ਖਤਰੇ ਤੋਂ ਬਾਅਦ ਆ ਦੋਵੇਂ। ਜਿਹਨਾਂ ਦੀ ਮੌਤ ਹੋਈ ਉਹਦਾ ਨਾਂ ਕੀ ਆ? ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮਨੂ ਮਨੂ ਆਉਂਦਾ ਛੋਟਾ ਨਾਂ, ਅਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮਨਾ ਮਨਾ ਯਾਰ ਮਨਦੀਪ ਆ ਦਾ। ਖੰਨਾ ਦੇ ਗੁਲਮੋਹਰ ਰੋਡ ਦੇ ਦਿਨ ਦਿਹਾੜੇ ਇੱਕ ਔਰਤ ਨੂੰ ਲੁੱਟਣ ਦੀ ਵੀਡੀਓ ਸਾਹਮਣੇ ਆਈ ਹੈ। ਬਾਈਕ ਸਵਾਰ ਲੁਟੇਰੇ ਔਰਤ ਦੇ ਹੱਥ ਵਿੱਚ ਪਿਆ ਲਿਫਾਫਾ ਖੋ ਕੇ ਫਰਾਰ ਹੋ ਜਾਂਦੇ ਹਨ। ਲਿਫਾਫੇ ਵਿੱਚੋਂ 20,000 ਰੁਪਏ ਤੇ ਇੱਕ ਆਈਫੋਨ ਤੇ ਜ਼ਰੂਰੀ ਦਸਤਾਵੇਜ਼। ਹਾਲਾਂਕਿ ਔਰਤ ਨੇ ਲੁਟੇਰਿਆਂ ਦੇ ਪਿੱਛੇ ਭੱਜਦੇ ਹੋਏ ਅਲਾਰਮ ਵੀ ਲਗਾਇਆ, ਰਾਹਗੀਰਾਂ ਤੋਂ ਮਦਦ ਮੰਗੀ, ਪਰ ਲੁਟੇਰੀ ਭੱਜਣ ਵਿੱਚ ਕਾਮਯਾਬ ਹੋ ਗਏ। ਬਹਰਹਾਲ ਸਾਰੀ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ। ਇਹ ਦੋ ਸਨੈਚਰ ਸੀਗੇ। 15 ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ 12:30 ਵਜੇ ਸਟੇਟ ਬੈਂਕ ਆਫ ਇੰਡੀਆ ਤੋਂ 20,000 ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜਾ ਹੋਸਪਿਟਲ ਕੋਲ ਪਹੁੰਚੀ ਤਾਂ ਦੋ ਮੁੰਡਿਆਂ ਨੇ ਇਹਦੇ ਲੁਟੇਰਿਆਂ ਨੇ ਇਹਨਾਂ ਤੋਂ 20,000 ਰੁਪਇਆ, ਆਧਾਰ ਕਾਰਡ, ATM ਅਤੇ ਮੋਬਾਈਲ ਵਗੈਰਾ ਖੋਹ ਕੇ ਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 93 ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉੱਕਰ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ, ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ, ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ। ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ, ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ, ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ। ਪਿਛਲੇ ਦਿਨ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਕੰਮ ਕਰਦੀ ਇੱਕ ਲੜਕੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਤੋਂ ਬਾਅਦ ਪਰਿਵਾਰ ਨੇ ਪੁਲਿਸ ਤੋਂ ਇਨਸਾਫ਼ ਦੀ ਮੰਗ ਕੀਤੀ ਸੀ, ਪਰ ਪੁਲਿਸ ਵਿਭਾਗ ਦੀ ਢਿੱਲਮੱਠ ਕਾਰਨ ਅਜੇ ਤੱਕ ਪਰਿਵਾਰ ਨੂੰ ਇਨਸਾਫ਼ ਨਹੀਂ ਮਿਲਿਆ।
ਉਸੇ ਵਿੱਚ ਆਏ ਪਰਿਵਾਰ ਦੇ ਲੱਖੋਂ ਕੇ ਬਹਿਰਾਮ ਵਿੱਚ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਬਾਗੀ ਹੋਸਪਿਟਲ ਅਨਿਲ ਬਾਗੀ, ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਗਾ, ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇ ਤਾ, ਮੇਰੇ ਨਾਲ 11:45 ਮੇਰੇ ਬੱਚੇ ਨੇ ਗੱਲ ਕੀਤੀ ਆ, ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਰਹੇ ਸਾਰਾ ਕੁਛ ਗਲਤ ਕਹਿ ਰਹੇ ਬੱਚੇ ਨੂੰ। ਜਨਮ ਦਿਨ ਮਨਾਇਆ, ਸੁਸਾਈਡ ਕੀਤਾ ਕਹਿੰਦੇ, ਬਲਕਿ ਉੱਥੋਂ ਕੁਛ ਨੀ ਲੱਗਾ ਲੱਭਾ ਪੁਲਿਸ ਵਾਲਿਆਂ ਨੂੰ ਵੀ। ਮੇਰੇ ਬੱਚੇ ਨੂੰ ਕੋਈ ਦੇਣ ਖਾ, ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਹੈ। ਇਹ ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਡਏ ਮੇਰੇ ਬੱਚਿਆਂ ਨੂੰ। ਧਰਨਾ ਲਗਾਇਆ, ਬੱਚੇ ਇਨਸਾਫ਼ ਨੀ ਲਵਾ ਰਹੇ ਅਸੀਂ, ਸਾਡਾ ਕੋਈ ਸੁਣਿਆ ਹੀ ਨੀ। ਉਹਦੀ ਡੇਢ ਮਹੀਨਾ ਹੋ ਗਿਆ ਸਾਨੂੰ। ਸਾਰਾ ਕੁਛ ਉੱਥੇ ਸਬੂਤ, ਇਹਨਾਂ ਨੂੰ ਸਭ ਕੁਛ ਪਤਾ, ਪਰ ਇਹ ਉਸ ਕੰਮ ਤੇ ਕੋਈ ਨੀ ਕਰਦੇ ਪਏ। ਕੋਈ ਸੈਂਪਲ ਨੀ ਭੇਜਦੇ, ਨਾ ਫੋਨ ਭੇਜਿਆ, ਨਾ ਮੇਰੇ ਬੱਚੇ ਦੇ ਪਾਰਟਸ ਵੀ ਨੀ ਭੇਜੇ ਗਏ ਇਹਨਾਂ ਨੇ। ਇੱਕ ਮਹੀਨਾ ਲਾਤਾ ਇਹਨਾਂ ਨੇ, ਕਿਉਂ ਮੇਰੇ ਬੱਚੇ ਦਾ ਏਡਾ ਕੀ ਗੁਨਾਹ ਸੀਗਾ? ਮੇਰਾ ਬੱਚਾ ਡਿਊਟੀ ਕਰ ਰਿਹਾ ਸੀ, ਸੇਵਾ ਕਰ ਰਿਹਾ ਸੀ, ਮੇਰਾ ਨੀ ਸੀ ਇਸ ਟਾਈਮ, ਉਹਨਾਂ ਦਾ ਸੀਗਾ। ਜਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ ਉਸ ਟਾਈਮ ਉਹਨਾਂ ਦਾ ਸੀਗਾ। ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ, ਕਿਉਂ ਮੇਰੇ ਇਹਨਾਂ ਨਾ ਕੋਈ ਅਫਸੋਸ ਕਰਨਾ ਹੈ। ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ? 2 ਸਾਲ ਹੋ ਗਏ। ਪੰਜਾਬ ਵਿੱਚ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣ ਲੈ ਕੇ ਪੰਜਾਬ ਪੁਲਿਸ ਪੂਰੀ ਚੌਕਸੀ ਨਾਲ ਕੰਮ ਕਰ ਰਹੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ SPL DGP ਸ਼੍ਰੀ ਅਰਪਿਤ ਸ਼ੁਕਲਾ IPS ਨੇ ਫਰੀਦਕੋਟ ਰੇਂਜ ਮੋਗਾ ਦੇ ਸਮੂਹ ਪੁਲਿਸ ਨੂੰ ਨਿਰਦੇਸ਼ ਦਿੱਤੇ ਹਨ ਕਿ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ। ਉਹਨਾਂ ਕਿਹਾ ਕਿ ਚਾਰੇ ਪਾਸੇ ਚੌਕਸੀ ਰੱਖੀ ਜਾ ਰਹੀ ਹੈ ਅਤੇ ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਦੇ ਲਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਿਆਰ ਹੈ। ਮੱਦੇਨਜ਼ਰ ਅੱਜ ਇੱਕ ਮੀਟਿੰਗ ਇੱਥੇ ਮੋਗਾ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਫਰੀਦਕੋਟ ਰੇਂਜ ਦੇ ਸਾਰੇ SSPs ਔਰ DIG ਸਾਹਿਬ, IG ਸਾਹਿਬ ਔਰ ਫਿਰੋਜ਼ਪੁਰ ਰੇਂਜ ਦੇ ਸਾਰੇ SSPs ਔਰ DIG ਸਾਹਿਬ ਇੱਥੇ ਸ਼ਾਮਿਲ ਹੋਏ। ਇਸ ਤੋਂ ਇਲਾਵਾ ਜਿੰਨੇ ਸਾਡੇ ਪੈਰਾਮਿਲਟਰੀ ਆਫਸਰ ਫੋਰਸਿਸ ਦੇ ਆਫਸਰਸ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਆਏ। ਇਸ ਦਾ ਮੇਨ ਮਕਸਦ ਸੀ ਕਿ ਜਿਹੜੀ ਸਾਡੀ ਪੋਲ ਪ੍ਰਿਪੇਅਰਡਨੈਸ ਹੈ, ਜਿਹੜੀ ਸਾਡੀ ਇਲੈਕਸ਼ਨ ਦੀ ਤਿਆਰੀ ਹੈ ਔਨ ਦਾ ਡੇ ਆਫ ਪੋਲ ਐਂਡ ਇਨ ਰਨ ਅਪ ਟੂ ਦ ਪੋਲਸ, ਇਸ ਦੀ ਸਾਰਿਆਂ ਦੀ ਸਮੀਖਿਆ ਕੀਤੀ ਗਈ। ਜਿਹੜੇ ਸੁਰੱਖਿਆ ਪ੍ਰਬੰਧ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਔਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਚੋਣ ਦੇ ਮੱਦੇਨਜ਼ਰ ਕੀਤੇ ਹੋਏ ਆ, ਉਹਨਾਂ ਬਾਰੇ ਉਸਦੀ ਸਮੀਖਿਆ ਕੀਤੀ ਗਈ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਨੂੰ ਸਾਰੇ ਅਫਸਰਾਂ ਨਾਲ ਸਾਂਝਾ ਕੀਤਾ ਗਿਆ ਔਰ ਇਹ ਇਨਸ਼ੋਰ ਕੀਤਾ ਗਿਆ ਕਿ ਉਸਦੀ ਇਨ ਪਿੰਨ ਕੰਪਲਾਇੰਸ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਸਾਡੇ ਕੋਲ 50 ਕੰਪਨੀ ਪੈਰਾਮਿਲਟਰੀ ਫੋਰਸਿਸ ਦੀ ਆ ਚੁੱਕੀਆਂ ਹਨ, ਜਿਹੜੀ ਅਸੀਂ ਵੱਖ ਵੱਖ ਜ਼ਿਲ੍ਹਿਆਂ ਨੂੰ 26 ਕੰਪਨੀ ਆ ਚੁੱਕੀਆਂ ਹਨ ਔਰ ਪਰਸੋਂ ਸਾਡੇ ਕੋਲ ਹੋਰ 24 ਕੰਪਨੀਆਂ ਆ ਜਾਣਗੀਆਂ। ਸੋ ਇਸ ਤਰ੍ਹਾਂ ਇਹ ਫੋਰਸ ਆਉਣੀ ਸ਼ੁਰੂ ਹੋ ਗਈ ਹੈ। ਲਗਭਗ 298 ਕੰਪਨੀਜ਼ ਸਾਨੂੰ ਚੋਣਾਂ ਲਈ ਮਿਲ ਰਹੀਆਂ ਨੇ ਔਰ ਇਹ ਜਿਹੜੇ ਕਿ ਸਾਡੇ ਪੋਲਿੰਗ ਬੂਥਾਂ ਦੇ ਉੱਤੇ ਸੰਵੇਦਨਸ਼ੀਲ ਇਲਾਕਿਆਂ 'ਚ ਔਰ QRT ਦੇ ਵਜੋਂ ਇਸਤੇਮਾਲ ਕੀਤੀਆਂ ਜਾਣਗੀਆਂ। ਅੱਜ ਸਮਰਾਲਾ ਵਿਖੇ ਕਾਂਗਰਸ ਪਾਰਟੀ ਦੇ ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਸਨੀ ਦੂਆ ਨੇ ਬਾੜ ਦੇ ਇੱਕ ਚੋਣ ਪ੍ਰਚਾਰ ਲਈ ਇੱਕ
ਇੱਕ ਵੱਡਾ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਲੋਕ ਸਭਾ ਸੀਟ ਫਤਿਹਗੜ੍ਹ ਸਾਹਿਬ ਦੇ ਕਾਂਗਰਸੀ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਸਮਰਾਲਾ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਸਮੇਤ ਸੈਂਕੜੇ ਕਾਂਗਰਸੀ ਸਮਰਥਕ ਪਹੁੰਚੇ ਹੋਏ ਸਨ। ਇਸ ਸਮਾਗਮ ਵਿੱਚ ਸਮਰਾਲਾ ਸ਼ਹਿਰ ਦੇ ਸੈਂਕੜੇ ਨਗਰ ਨਿਵਾਸੀਆਂ ਦਾ ਠਾਠਾ ਮਾਰਦਾ ਇਕੱਠ ਵੇਖਣ ਨੂੰ ਮਿਲਿਆ ਜਿਸ ਦੀ ਚਰਚਾ ਪੂਰੇ ਸ਼ਹਿਰ ਵਿੱਚ ਹੋ ਰਹੀ ਹੈ। ਜਿਹੜਾ ਰਿਸਪੌਂਸ ਆ ਉਹ ਦਿਨ ਬ ਦਿਨ ਇੰਨਾ ਵੱਧਦਾ ਜਾ ਰਿਹਾ, ਹਰ ਪਿੰਡ 'ਚ ਹਰ ਕਸਬੇ 'ਚ ਜਿਹੜਾ ਕੱਲ੍ਹ ਰਿਸਪੌਂਸ ਸੀ ਉਹਦੇ ਨਾਲੋਂ ਡਬਲ ਟ੍ਰਿਪਲ ਹੋ ਕੇ ਸਾਨੂੰ ਮਿਲ ਰਿਹਾ। ਆਹ ਹੁਣ ਸਮਰਾਲੇ ਦੀ ਮੀਟਿੰਗ ਦੇਖ ਲਓ, ਸੈਂਕੜੇ ਹਜ਼ਾਰਾਂ ਲੋਕ ਬੈਠੇ ਆ ਔਰ ਬੀਬੀਆਂ ਇੰਨੀਆਂ ਨੇ, ਸੰਪੰਨ ਲੋਕ ਬੈਠੇ ਆ, ਮਜ਼ਦੂਰ ਲੋਕ ਬੈਠੇ ਆ, ਸਭ ਲੋਕ ਸਾਡੀ ਗੱਲ ਸੁਣ ਰਹੇ ਆ ਔਰ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਰਹੇ ਆ ਔਰ ਇਸ ਗੱਲ 'ਤੇ ਸਹਿਮਤੀ ਹੋ ਰਹੇ ਆ ਕਿ ਕਾਂਗਰਸ ਦੀ ਸਰਕਾਰ ਬਣਾਉਣੀ ਆ, ਮੈਨੂੰ ਜਿਤਾਉਣਾ ਔਰ ਭਾਜਪਾ ਦੀ ਸਰਕਾਰ ਬਦਲਣੀ ਹੈ, ਇਹ ਸਭ ਲੋਕ ਇਸ ਗੱਲ 'ਤੇ ਸਹਿਮਤ ਆ। ਤੁਹਾਨੂੰ ਜਿਤਾਉਣ ਦਾ ਲੋਕਾਂ ਨੇ ਮਨ ਬਣਾ ਲਿਆ ਤਾਂ ਕਿਹੜੇ ਕਿਹੜੇ ਪ੍ਰਾਇਓਰਟੀ ਸੋਚੀ ਹਲਕੇ ਵਾਸਤੇ? ਦੇਖੋ ਮੈਂ ਹਲਕੇ ਵਾਸਤੇ, ਦੇਖੋ ਮੈਂ ਜਦੋਂ ਪਿਛਲੀ ਵਾਰ ਬਣਿਆ ਸੀ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਨੂੰ ਕਹੀਆਂ ਸੀ। ਸਭ ਤੋਂ ਵੱਡੀ ਗੱਲ ਤਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕਹੀ ਸੀ ਕਿ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਿਟ 'ਚ ਕਰੋ ਔਰ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਟੂਰਿਸਟ ਪਲੇਸਿਸ ਵਿੱਚ ਫੈਸਿਲਿਟੀਜ਼ ਹੁੰਦੀਆਂ ਉਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਸਰਹੰਦ ਔਰ ਫਤਿਹਗੜ੍ਹ ਸਾਹਿਬ 'ਚ ਕਰੋ। ਔਰ ਹੋਰ ਬਹੁਤ ਸਾਰੇ ਮੁੱਦੇ ਸੀ, ਰੇਲਵੇ ਦੇ, ਨੈਸ਼ਨਲ ਹਾਈਵੇ ਦੇ ਬਹੁਤ ਸਾਰੇ ਮੁੱਦੇ ਹੈਗੇ ਆ। ਉਹਨਾਂ ਨੇ ਕੀ ਕੀਤਾ ਕਿ ਵਿੱਚੋਂ ਚੁਣ ਚੁਣ ਕੇ ਕੁਛ ਕੁਛ ਕੰਮ ਤੇ ਮੇਰੇ ਕਰ ਦਿੰਦੇ ਆ, ਇਹ ਨਹੀਂ ਕਿ ਬਿਲਕੁਲ ਨਹੀਂ ਕਰਦੇ, ਪਰ ਬਹੁਤ ਸਾਰੇ 90% ਕੰਮ ਉਹਨਾਂ ਮੇਰੇ ਛੱਡਤੇ, 10% ਕਰਤੇ ਹੋਣੇ ਆ। ਉਹ ਸਾਰੇ ਕੰਮ ਜਿਹੜੇ ਉਹਨਾਂ ਨੇ ਨਹੀਂ ਕੀਤੇ ਉਹ ਮੈਂ ਹੁਣ ਵਾਪਸ ਕਰਾਊਂਗਾ। ਇਸ ਵਾਰ ਬਣ ਗਏ ਔਰ ਸਰਕਾਰ ਬਣ ਗਈ ਫਿਰ ਮੈਨੂੰ ਕੋਈ ਤਕਲੀਫ ਆਉਣੀ ਨਹੀਂ, ਫਿਰ ਵੈਸੇ ਮੈਂ ਕਰਾ ਲਿਆ। ਆਪ ਇਹ ਕਹਿਤਾ ਵੀ ਨੁੱਕੜ ਮੀਟਿੰਗ ਸਾਡੀ ਰੈਡੀ ਆ ਰੂਪ ਧਾਰ ਗਈ। ਮੈਂ ਸਭ ਤੋਂ ਪਹਿਲਾਂ ਆਪਣੇ ਵਾਰਡ ਵਾਸੀਆਂ ਦਾ ਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਛੋਟੇ ਜਿਹੇ ਸੱਦੇ ਤੇ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਸਾਨੂੰ ਆਸ ਨਾਲੋਂ ਵੱਧ ਜਿੰਨਾ ਅਸੀਂ ਕੁਰਸੀਆਂ ਲਾਈਆਂ ਸੀ ਉਹ ਵੀ ਸਾਡੀਆਂ ਘੱਟ ਪੈ ਗਈਆਂ, ਆਸ ਨਾਲੋਂ ਵੱਧ ਸਾਡਾ ਅੱਜ ਇਕੱਠ ਹੋਇਆ। ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਅਮਰ ਸਿੰਘ ਜੀ ਨੂੰ ਵੀ ਤੇ ਸਾਡੇ ਵਾਰਡ ਵਾਸੀ ਵੀ ਅੱਜ ਵਿਸ਼ਵਾਸ ਦਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਜਿਧਾ ਕੇ ਭੇਜਾਂਗੇ। ਗੱਲ ਕਰੀਏ ਮੁੱਦੇ ਬਹੁਤ ਨੇ, ਕਿਹੜੇ ਮੁੱਦਿਆਂ ਦੇ ਇਲੈਕਸ਼ਨ ਲੜ ਰਹੇ ਨੇ? ਮੁੱਦੇ ਜੇ ਆਪਾਂ ਗੱਲ ਕਰੀਏ ਜਿਹੜੀ ਮੰਨ ਲਓ ਆਪਾਂ ਵਿਰੋਧੀ ਆਪਣੀ ਆਮ ਆਦਮੀ ਦੀ ਗੱਲ ਕਰੀਏ ਪਾਰਟੀ ਦੀ, ਉਹ ਸਿਰਫ ਝੂਠ ਤੇ ਲਾਰੇ ਲਾਉਂਦੇ ਨੇ। ਜੇ ਆਪਾਂ 1000 ਰੁਪਏ ਦੀ ਗੱਲ ਕਰੀਏ ਮਾਤਾਵਾਂ ਨੂੰ, ਉਹਨਾਂ ਨੂੰ 2022 'ਚ ਦੇਣਾ ਸੀਗਾ, ਅੱਜ ਉਹਨਾਂ ਦਾ 30-30 ਹਜ਼ਾਰ ਰੁਪਏ ਇੱਕ ਸਾਡੀ ਮਾਂ ਦਾ ਤੇ ਭੈਣ ਦਾ 30-30 ਹਜ਼ਾਰ ਰੁਪਏ ਬਣ ਚੁੱਕੇ ਆ। ਤੇ ਜੇ ਗੱਲ ਕਰੀਏ ਬੇਰੁਜ਼ਗਾਰੀ ਦੀ ਤੇ ਜੇ ਗੱਲ ਕਰੀਏ ਨਸ਼ੇ ਦੀ, ਨਸ਼ਾ ਇਹਨਾਂ ਨੇ ਕਿਹਾ ਸੀ ਅਸੀਂ 3 ਮਹੀਨੇ 'ਚ ਖਤਮ ਕਰਾਂਗੇ, ਕੋਈ ਨਸ਼ਾ ਖਤਮ ਨਹੀਂ ਹੋਇਆ। ਜੇ ਬਰਗਾੜੀ ਕਾਂਡ ਦੀ ਕਿਹਾ ਸੀ ਇਹਨਾਂ ਨੇ 1 ਮਹੀਨੇ 'ਚ ਅਸੀਂ ਇਨਸਾਫ ਦਵਾਵਾਂਗੇ, ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕੀਤੀ ਆ, ਕੋਈ ਵੀ ਮੁੱਦਾ ਜੋ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ ਕੋਈ ਇਹਨਾਂ ਕੋਲ ਮੁੱਦਾ ਨਹੀਂ ਹੈਗਾ। ਜੇ ਆਪਾਂ ਗੱਲ ਹੁਣ ਬੀਜੇਪੀ ਸਰਕਾਰ ਦੀ ਕਰੀਏ ਤਾਂ ਉਹਨਾਂ ਨੇ ਪਿਛਲੀ ਵਾਰ 15 ਲੱਖ ਰੁਪਏ ਕਿਹਾ ਸੀ ਵੀ ਹਰੇਕ ਦੇ ਖਾਤੇ ਵਿੱਚ 15 ਲੱਖ ਰੁਪਏ ਆਉਣਗੇ, ਉਹ ਨਹੀਂ ਕਿਸੇ ਦੇ ਆਇਆ। ਜੇ ਨੌਕਰੀਆਂ ਦੀ ਗੱਲ ਕਰੀਏ ਵੀ 1 ਸਾਲ 'ਚ ਅਸੀਂ ਲੱਖਾਂ ਨੌਕਰੀ ਦੇਵਾਂਗੇ, ਬੇਰੁਜ਼ਗਾਰੀ ਵੱਧ ਗਈ, MA BBA MBBS ਵਾਲਿਆਂ ਤਾਂ ਇਹਨਾਂ ਨੇ ਪਕੌੜੇ ਵੇਚਣ ਲੱਤਾ। ਤੇ ਜੇ ਗੱਲ ਕਰੀਏ ਬੀਜੇਪੀ ਵਾਲਿਆਂ ਦੀ, ਬੀਜੇਪੀ ਵਾਲੇ ਸਾਰੇ ਝੂਠ ਬੋਲਦੇ ਨੇ, ਹੁਣ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਨੇ, ਇਸ ਕਰਕੇ ਇਹਨਾਂ ਜੁਮਲਿਆਂ ਤੋਂ ਬਚਣਾ ਚਾਹੀਦਾ। ਮੋਦੀ ਸਾਹਿਬ ਹੁਣ ਬਿਲਕੁਲ ਫੇਲ ਹੋ ਚੁੱਕੇ ਨੇ, ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਲੱਗੇ, ਇਸ ਕਰਕੇ ਕਾਂਗਰਸ ਪਾਰਟੀ ਦਾ ਅੱਜ ਇਕੱਠ ਤੇ ਤੁਸੀਂ ਜਿਹੜੇ ਮਰਜ਼ੀ ਪਿਛਲੇ ਅੱਜ ਸਾਡੇ 7-8 ਪਿੰਡ ਸੀਗੇ ਪੂਰਾ ਠਾਠਾ ਮਾਰਦਾ ਇਕੱਠ ਜਿੱਥੇ ਇੱਕ ਨੁੱਕੜ ਮੀਟਿੰਗ ਨੂੰ ਰੈਲੀਆਂ 'ਚ ਬਦਲ ਜਾ ਰਿਹਾ। ਇਹ ਜਿੱਤ ਯਕੀਨੀ ਇਹ ਲੋਕਾਂ ਨੇ ਕਰਨੀ ਆ, ਇਹਨਾਂ ਨੇ ਪਹਿਲਾਂ ਆਮ ਆਦਮੀ ਵਾਲਾ ਜਿਤਾਇਆ ਸੀ, ਇਹਨਾਂ ਨੇ ਬੀਜੇਪੀ ਵਾਲੇ ਜਿਤਾਇਆ ਸੀ, ਪਰ ਅੱਜ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਦੀ ਪੂਰੇ ਅਮਰ ਸਿੰਘ ਜੀ ਤੇ ਮੋਹਰ ਲਾ ਕੇ ਭੇਜਾਂਗੇ। ਧੰਨਵਾਦ।
200 ਲੋਕਾਂ ਦੀ ਹੁਣ ਸੋਚਣ ਸ਼ਕਤੀ ਜਿਹੜੀ ਹੈ ਖਤਮ ਹੋ ਚੁੱਕੀ ਹੈ। ਨਿੱਕੀ ਨਿੱਕੀ ਗੱਲ 'ਤੇ ਲੜਦੇ ਹਨ ਅਤੇ ਨਿੱਕੀ ਨਿੱਕੀ ਗੱਲ ਦੇ ਵਿੱਚ ਕਤਲ ਕਰ ਦਿੰਦੇ ਹਨ। ਪਠਾਨਕੋਟ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਛੋਟੀ ਜਿਹੀ ਗੱਲ 'ਤੇ 2 ਨੌਜਵਾਨਾਂ ਵਿੱਚ ਝੜਪ ਹੋ ਗਈ ਅਤੇ 1 ਦੀ ਮੌਤ ਹੋ ਗਈ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜੀ ਸਰ, ਅੱਜ ਜਿਹੜਾ ਈਸ਼ਾ ਨਗਰ ਦੇ ਵਿੱਚ ਜਿਹੜਾ ਸਰ ਇੱਕ ਹੱਤਿਆ ਦਾ ਮਾਮਲਾ ਜਿਹੜਾ ਸੀ ਆ, ਉਹਦਾ ਕੀ ਅਪਡੇਟ ਆ ਪੁਲਿਸ ਨੂੰ? ਜਿਸ ਤਰ੍ਹਾਂ ਇਹ ਜਿਹੜਾ ਝਗੜਾ ਹੋਇਆ ਸੀ ਈਸ਼ਾ ਨਗਰ 'ਤੇ, ਇਹ ਤਕਰੀਬਨ 1 ਹਫ਼ਤੇ ਤੋਂ ਪਹਿਲੇ ਦੀ ਗੱਲ ਹੈ। ਉਹਦੇ ਬਾਅਦ ਇਹ ਜਿਹੜਾ ਇੰਡੀਵਿਜੁਅਲ ਹੈ ਇਹਦੇ ਸਿਰ 'ਤੇ ਸੱਟ ਲੱਗ ਗਈ ਸੀ ਅਤੇ 2 ਬੰਦਿਆਂ ਦਾ ਆਪਸ 'ਚ ਝਗੜਾ ਹੋਇਆ ਸੀ ਅਤੇ 1 ਬੰਦੇ ਨੇ ਦੂਸਰੇ ਨੂੰ ਪੁਸ਼ ਕੀਤਾ ਸੀ, ਉਹਦਾ ਸਿਰ ਥੱਲੇ ਕਿਸੇ ਹਾਰਟ ਸਰਵਿਸ 'ਚ ਵੱਜ ਗਿਆ ਸੀ। ਉਹਦੇ ਬਾਅਦ ਉਹਦੀ ਟਰਮਿਨਲ ਬਲੀਡਿੰਗ ਜਿਹੜਾ ਸਟਾਰਟ ਹੋ ਗਈ ਸੀ ਅਤੇ ਉਹ ਤੁਰੰਤ ਹੋਸਪਿਟਲ ਐਡਮਿਟ ਕਰਵਾ ਕੇ ਉਹਦਾ ਇਲਾਜ ਸਟਾਰਟ ਕਰਵਾਤਾ ਸੀ ਫੈਮਲੀ ਨੇ, ਬਟ ਅਨਫੋਰਚੁਨੇਟਲੀ ਉਹਦੀ ਡੈਥ ਹੋ ਗਈ। ਉਹਦੇ ਬਾਅਦ ਫਿਰ ਹੁਣ ਆਪਾਂ ਜਿਹੜਾ ਦੋਸ਼ੀ ਹੈ ਉਹ ਰਾਊਂਡ ਅਪ ਕਰਕੇ ਮੁਕੱਦਮਾ ਨੰਬਰ 31 ਦੋਸਤੋ ਇਹ ਸੁਣਾਈ ਦੀਆਂ ਖਬਰਾਂ, ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ। ਤਦ ਤੱਕ ਲਈ ਇਜਾਜ਼ਤ ਦੇ ਦਿਓ, ਰੱਬ ਰਾਖਾ।